प्रवचन समागम विच स्वागत है ते स्वागत है अचिचे तौर ते स्टूडियो विच पुजे पतवंतियां दा। अज असी खास तौर ते सिख धर्म विच औरत दा स्थान विषय दे उत्ते विचार चर्चा करन लई एकत्र होए हां। आम ही आख्या जांदा है कि अयोका समां औरत ते मर्द दी बराबरी दा समां है। ओपरी निगाहना देखियां लगदा वी इवें है कि अज औरत ने उह सब कुछ प्राप्त कर लिया है जिस नूं औरत ते मर्द दी बराबरी दा ना दिता जा सकता है। पर जदों चिंतन विच डूंघे उतर के देखदे हां ते आले दुआले दी निरपक्ष छानबीन करदे हां तां इस विच कोई शक नहीं रहिंदा कि बराबरी दे नां ते अज औरत दा शोषण अगे नालों भी ज़्यादा हो रहा है। अज औरत दे उत्ते जिन्नियां जिम्मेवारियां हन, जिन्ना जिम्मेवारियां दा बोझ है, उतना शायद किसी भी युग विच कदे भी नहीं सी। अज जितनियां मानसिक परेशानियां दा सामना औरत नूं करना पै रहा है, उतना शायद कदे भी नहीं सी करना पै रहा। सो इस बराबरता दे नां दे उत्ते औरत नूं एक संघर्ष दिता गया। इस संघर्ष दे विचों समर्पण की भावना गई है और यह संघर्ष उसका अपने आप नाल भी है, अपने बजुर्गों नाल भी, अपने भरावां नाल भी, अपने पति नाल भी। और इस चल रहे संघर्ष दे विचों, इस पदार्थ की दौड़ दे विचों, जिहड़ी पदार्थ की बराबरती वाली गल आई है, इहदे विचों सत्कार ते सन्मान नूं कायम रखदिआं होइआं, अपनी होंद ते हस्ती नूं पूरे अदब दे नाल कायम रखदिआं होइआं किवें बच के निकलना है, गुरमत उसका की संदेश दिंदी है, इस विषय ते विचार चर्चा करनी है। सिख धर्म विच औरत दा की स्थान है, इहदे विचों आपां सिख नारियां लई, सिख औरतां लई, अपनियां बीबियां भैणां लई एक तरह दा रस्ता इस विचार चर्चा दे विचों लभणा है सारिआं ने एक यतन करके। और ये विचार चर्चा शामिल होई चेचे तौर ते साडे कोल पुज्जे ने बीबी परमजीत कौर जी सरहंद, जिहड़े पंजाब दे इतिहासक शहर फतेहगढ़ साहब तों ने और बड़े नामवर पंजाबी दे साहित्यकार दे तौर ते जाने जांदे ने। दो किताबां उहनां दीआं, एक कविता दी, एक पंजाब दे फोकलोर बारे है, दो किताबां उहनां दीआं छप चुकियां ने, दो प्रैस दे विच ने। और दूजे साडे कोल साडे भैण जी बैठे ने मनदीप कौर जी, जिहड़े इस यूके दी धरती दे विच पहले सिख चैपलिन ने, मिलटरी दे विच डिफेंस मिनिस्ट्री दे नाल उहनां दी एक तरह की सेवा है, जिम्मेवारी है, नौकरी है। ते तिन्ने ही फोर्सां, बेशक उह नेवी है, बेशक उह आर्मी है, ते बेशक एयर फोर्स है, इक्को एक सिख चैपलिन ने। और ये साडे लई एक तरह की माण दी गल कि यह बरतानिया के इतिहास के पहले सिख चैपलिन ते पहले सिख चैपलिन औरत, औरतों लई वी एक दी माण दी गल है। और डॉक्टर मनदीप कौर जी, परमजीत कौर जी दे नाल साडे कोल विराजमान ने प्रोफेसर सुरजीत सिंह जी कालड़ा जी, जिहड़े कि इंग्लैंड दे विच एजुकेशन दे विच उहनां दी बहुत लंबी सेवा है, ते बहुत सीनियर जिहड़े मोढ़ी, जिहड़े मोढ़ी इस पंजाबी दी पढ़ाई लई मोढ़ी अध्यापक सन, उहनां विचों एक ने सुरजीत सिंह कालड़ा जी। कई किताबां दे लिखारी ने, साहित्यकार ने, इहनां दीआं कहानियां सारे पेपरां 'च तकरीबन तीन शब्दियां रहिंदियां ने, कहानीकार दे तौर ते एस्टैबलिश ने, सिख साइकी नूं बहुत चंगी तरह समझदे ने प्रोफेसर सुरजीत सिंह कालड़ा जी। और साडे कोल विराजमान ने सरदार ऊधम सिंह जी, जिहड़े कि फतेहगढ़ साहब तों आए हुए ने, और फतेहगढ़ साहब इतिहासक गुरद्वारा जिथे हुण दिन मनाया गया 300 साला शताब्दी मनाई गई खालसा राज दी, और उस फतेह दिवस तो एक तरह का फतेहगढ़ नाम पिया सी शहर का, उत्थे श्रोमणी गुरद्वारा प्रबंधक कमेटी दे मैनेजर दे तौर ते उन्हां गुरद्वारां दी सेवा करते रहे ने, रिटायर हुए ने। और सरदार ऊधम सिंह जी ते बीबी परमजीत कौर सरहंद जी पति पत्नी ने। सो आपां इहनां दी जिहड़ी एक सुहिरता भी ते योगता भी, ते नाल नाल आपां जिहड़ा विशा दी गल कर रहे हैं, वह परिवारक तौर पर भी आपां की सीध लै सकदे, वह भी गल करनी है। सो मैं गल, क्योंकि साडे तो सब तो सीनियर प्रोफेसर सुरजीत सिंह कालड़ा जी बैठे ने, मैं उन्हां तो ही गल शुरू करांगा कि जो आपां सिख धर्म चार दा स्थान की गल करते हैं, तो सिख बीबियां सिख इतिहास में गुरु साहबान के वेले या बाद किहोजियां तो किन्नियां बीबियां हैं जिन्हों तो आप अज के समय के अपने जीवन लिए सिर प्राप्त कर सकते हैं। देखो जी, सिख धर्म इको एक धर्म है जिसने सब तो पहला
500 ਸਾਲ ਪੁਰਾਣਾ ਹੀ ਹੈ, ਬੀਬੀਆਂ ਨੂੰ ਪੂਰਾ ਸਤਿਕਾਰ ਦਿੱਤਾ। ਅਤੇ ਗੱਲ ਸ਼ੁਰੂ ਬੇਬੇ ਨਾਨਕੀ ਤੋਂ ਹੋ ਕੇ ਮਾਤਾ ਸਾਹਿਬ ਕੌਰ ਤੱਕ ਜਾਂਦੀ ਹੈ। ਲੇਕਿਨ ਅਫਸੋਸ ਇਸ ਗੱਲ ਦਾ ਵੀ ਅਸੀਂ ਕਈ ਵਾਰੀ ਦੂਜੇ ਧਰਮਾਂ ਦੀ ਨਿੰਦਿਆ ਤਾਂ ਕਰ ਦਿੰਦੇ ਹਾਂ ਵੀ ਜੀ ਹਿੰਦੂ ਧਰਮ ਔਰਤ ਨੂੰ ਜਨੇਊ ਨਹੀਂ ਪਾਉਣ ਦਿੰਦਾ, ਇੱਥੋਂ ਦੇ ਜਿਹੜੇ ਕ੍ਰਿਸਚਨ ਨੇ ਉਹ ਪਾਦਰੀ ਨਹੀਂ ਬਣਨ ਦਿੰਦੇ। ਲੇਕਿਨ ਆਪਣੀ ਜਿਹੜੀ ਅਸਲੀਅਤ ਏ, ਚੰਗਿਆਈ ਏ, ਉਹ ਹੁਣ ਤੱਕ ਅਸੀਂ ਲੋਕਾਂ ਨੂੰ ਨਹੀਂ ਦੱਸ ਸਕੇ। ਤੁਹਾਡੇ ਹੁਕਮ ਆਉਣ 'ਤੇ ਮੈਂ ਕੁਝ ਕਿਤਾਬਾਂ ਫਰੋਲਣ ਦਾ ਯਤਨ ਕੀਤਾ। ਸਭ ਤੋਂ ਪਹਿਲਾਂ ਤਾਂ ਸਾਹਿਬ ਮੈਗਜ਼ੀਨ ਵਿੱਚ ਹਰ ਮਹੀਨੇ ਇੱਕ ਨਾ ਇੱਕ ਐਸਾ ਸੋਹਣਾ ਆਰਟੀਕਲ ਹੁੰਦਾ ਜਿਹੜਾ ਕਿ ਪਤਾ ਨਹੀਂ ਪਾਠਕ ਕਿੰਨੀ ਕੁ ਵਾਰੀ ਪੜ੍ਹਦੇ ਹੋਣਗੇ। ਇਸ ਤੋਂ ਅਗਲੀ ਚੀਜ਼ ਜਿਹੜੀ ਏ, ਅੱਜ 2 ਮਹੀਨੇ ਹੋਏ ਕਿਤਾਬ ਛਪੀ ਏ ਸਨ ਪ੍ਰੈਫਰੈਂਸ, ਜੋ ਕੁਝ ਭਰੂਣ ਹੱਤਿਆ ਪੰਜਾਬ ਦੇ ਵਿੱਚ ਹੋ ਰਹੀ ਏ, ਜਿੱਥੇ 60% ਸਿੱਖ ਨੇ ਅਤੇ ਸਾਡੇ ਕੋਲ ਬੈਠੇ ਨੇ ਮਹਿਮਾਨ ਸਾਡੇ, ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਮਾੜੀ ਰੇਸ਼ੋ ਆਦਮੀ ਅਤੇ ਔਰਤਾਂ ਦੀ, ਜਿਹੜੇ ਨਵੇਂ ਬੱਚੇ ਜੰਮ ਰਹੇ ਨੇ ਉਹਨਾਂ ਦੀ। ਮੇਰਾ ਮਤਲਬ ਕਹਿੰਦਾ ਹੈ ਵੀ ਅਸੀਂ ਕਹਿੰਦੇ ਕੁਝ ਹਾਂ, ਕਰਦੇ ਕੁਝ ਹਾਂ, ਡਬਲ ਸਟੈਂਡਰਡ ਹੈ। ਸਿੱਖ ਧਰਮ ਦੇ ਵਿੱਚ ਜੇ ਤੁਸੀਂ 100 ਕਿਤਾਬਾਂ ਫਰੋਲੋ ਨਾ, 50 ਵਿੱਚ ਤਾਂ ਇਸ ਗੱਲ ਦਾ ਜ਼ਿਕਰ ਹੀ ਨਹੀਂ, ਅਤੇ ਬਾਕੀਆਂ ਵਿੱਚ ਕਿਧਰੇ ਕਿਧਰੇ ਵੇ ਕੋਈ ਕਿਤਾਬ ਮਿਲਦੀ ਹੈ ਜਿੱਥੇ ਨਾਰੀ, ਔਰਤ, ਬੀਬੀਆਂ, ਭੈਣਾਂ, ਮਾਤਾਵਾਂ ਦਾ ਜ਼ਿਕਰ ਹੈ। ਸਿੱਖਾਂ ਦੇ ਵਿੱਚ ਤਾਂ ਕਮੀ ਨਹੀਂ, ਉਹ ਅੱਜ ਵੀ ਨੇ ਸਾਡੇ ਕੋਲ ਮੌਜੂਦ ਅਤੇ ਅੱਗੇ ਵੀ ਸਨ। ਲੇਕਿਨ ਨੁਕਸ ਰਾਣਾ ਜੀ ਇਹ ਰਹਿ ਗਿਆ ਵੀ ਅਸੀਂ ਇਹ ਗੱਲ ਨਾ ਆਪਣੇ ਲੋਕਾਂ ਨੂੰ ਦੱਸ ਸਕੇ ਹਾਂ ਅਤੇ ਨਾ ਦੂਜੇ ਲੋਕਾਂ ਨੂੰ ਦੱਸ ਸਕੇ। ਹਾਂਜੀ, ਬੜੀ ਪਹਿਲੀ ਤੁਸੀਂ ਗੱਲ ਕੀਤੀ ਕਿ ਸਿੱਖਾਂ ਵਿੱਚ ਅੱਜ ਵੀ ਭਰੂਣ ਹੱਤਿਆ ਹੋ ਰਹੀ ਹੈ, ਔਰ ਅੱਜ ਇੱਕ ਨਹੀਂ ਕਿ ਸਭ ਤੋਂ ਜ਼ਿਆਦਾ, ਬਾਕੀ ਸਾਰੇ ਹਿੰਦੁਸਤਾਨ ਦੇ ਮੁਕਾਬਲੇ ਸਭ ਤੋਂ ਜ਼ਿਆਦਾ ਹੋਈ ਹੈ ਜਿੱਥੇ ਵੱਸਦੇ ਆ। ਔਰ ਅਸੀਂ ਉਸ ਗੁਰੂ ਨੂੰ ਮੰਨਣ ਵਾਲੇ ਹਾਂ ਜਿਹਨੇ ਐਲਾਨ ਕੀਤਾ ਕਿ ਸੋ ਕਿਉਂ ਮੰਦਾ ਆਖੀ ਜਿੱਤ ਜੰਮੇ ਰਾਜਾਨ, ਅਤੇ ਭਰੂਣ ਹੱਤਿਆ ਹੋ ਵੀ ਇਸ ਕਰਕੇ ਰਹੀ ਕਿ ਅਸੀਂ ਸਿਰਫ ਪਹਿਲਾਂ ਲਿੰਕ ਟੈਸਟ ਕਰਦੇ ਸਾਰਾ ਕੁਛ, ਆਪਾਂ ਜਾਣਦੇ ਉਸ ਗੱਲ ਨੂੰ ਕਿਉਂਕਿ ਇੱਥੇ ਇਸ ਸਬਜੈਕਟ 'ਤੇ ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ। ਔਰ ਇਸੇ ਕਰਕੇ ਸ਼ਾਇਦ ਸਾਨੂੰ ਅੱਜ ਗੱਲ ਕਰਨ ਦੀ ਵੀ ਲੋੜ ਪਈ ਹੈ ਕਿ ਸਿੱਖ ਧਰਮ ਵਿੱਚ ਔਰ ਦਸਤਾਨ 'ਚ। ਮੈਂ ਬੀਬੀ ਮਨਦੀਪ ਕੌਰ ਜੀ, ਇਹ ਗੱਲ ਕਰਨ ਦੀ ਆਪਾਂ ਨੂੰ ਜਿਹੜੀ ਲੋੜ ਪਈ, ਕਾਰਨ ਕੀ ਹੈ ਇਹਦੇ ਪਿੱਛੇ, ਕਾਰਨ ਕੀ ਖੜੇ ਨੇ? ਕਾਰਨ ਕਈ ਹੋ ਸਕਦੇ ਨੇ, ਪਰ ਅਸੀਂ ਜਦੋਂ ਹੁਣ ਇਸ ਜੇ ਆਪਾਂ ਕਾਰਨ 'ਤੇ ਹੀ ਗੱਲ ਕਰਦੇ ਹਾਂ ਤਾਂ ਆਪਾਂ ਕਦੀ ਅੱਜ ਤੱਕ ਮੇਰੇ ਹਿਸਾਬ ਨਾਲ ਅਸੀਂ ਕੋਈ ਇਹੋ ਜਿਹੀ ਡਿਸਕਸ਼ਨ 'ਚ ਨਾ ਅਸੀਂ ਦੇਖਿਆ ਹੋਣਾ, ਨਾ ਹੀ ਅਸੀਂ ਭਾਗ ਲਿਆ ਹੋਣਾ ਕਿ ਜਿੱਥੇ ਅਸੀਂ ਕਹਿੰਦੇ ਹਾਂ ਕਿ ਸਿੱਖ ਧਰਮ 'ਚ ਮਰਦ ਦਾ ਇਨਸਾਨ, ਮਰਦ ਦਾ ਸਥਾਨ। ਹਾਂਜੀ, ਪਰ ਉੱਥੋਂ ਹੀ ਕੁਸਚਨ ਸ਼ੁਰੂ ਹੋ ਜਾਂਦਾ ਹੈ ਕਿ ਜੇ ਅਸੀਂ ਉਹ ਡਿਸਕਸ ਨਹੀਂ ਕੀਤਾ ਤਾਂ ਅਸੀਂ ਇਹ ਡਿਸਕਸ ਕਿਉਂ ਕਰ ਰਹੇ ਹਾਂ? ਇਹਦਾ ਮਤਲਬ ਇਹਦੇ ਪਿੱਛੇ ਕਈ ਕਾਰਨ ਨੇ ਮੇਰੇ ਹਿਸਾਬ ਨਾਲ। ਤਕਰੀਬਨ ਜਿੰਨੇ ਵੀ ਸਰੋਤੇ ਆ ਸਾਨੂੰ ਦੇਖ ਰਹੇ ਨੇ, ਤਕਰੀਬਨ ਸਾਰਿਆਂ ਨੂੰ ਹੀ ਪਤਾ ਹੈ, ਅਸੀਂ ਜ਼ਰੂਰ ਕਹਿੰਦੇ ਹਾਂ ਸੋ ਕਿਉਂ ਮੰਦਾ ਆਖੀਏ ਜਿੱਤ ਜੰਮੇ ਰਾਜਾਨ। ਅਸੀਂ ਇਹ ਵੀ ਸਾਨੂੰ ਪਤਾ ਹੈ ਕਿ ਅਮਰਦਾਸ ਜੀ ਨੂੰ ਗੁਰੂ ਅਮਰਦਾਸ ਜੀ ਬਣਾਉਣ ਵਾਲਾ ਕੌਣ ਸੀ। ਇਹ ਸਾਰੀਆਂ ਗੱਲਾਂ ਤੋਂ ਅਸੀਂ ਜਾਣੂ ਹੋ ਕੇ ਵੀ ਅਸੀਂ ਜ਼ਰੂਰ ਕਹਿ ਰਹੇ ਹਾਂ ਕਿ ਬਰਾਬਰਤਾ ਹੈਗੀ ਹੈ, ਬਰਾਬਰਤਾ ਹੈਗੀ ਹੈ, ਵਰਡਲੀ ਤੌਰ 'ਤੇ ਬਰਾਬਰਤਾ ਹੈਗੀ ਹੈ। ਹੁਣ ਜਿਹੜਾ ਇੱਕ ਕੰਮ ਇੱਕ ਮਰਦ ਕਰ ਰਿਹਾ ਉਹ ਔਰਤ ਵੀ ਅੱਜ ਕਰ ਸਕਦੀ ਹੈ, ਉਹਦੇ ਕੋਲ ਸਮਰੱਥਾ ਹੈਗੀ ਹੈ। ਪਰ ਗੱਲ ਜੇ ਆਪਾਂ ਇੱਕ ਹੀ ਇਗਜ਼ਾਮਪਲ ਲਈਏ ਕਿ ਅਸੀਂ ਅਲਾਓ ਕਰ ਰਹੇ ਹਾਂ, ਪਹਿਲੀ ਗੱਲ ਤਾਂ ਕਿ ਜੇ ਕਿਸੇ 'ਚ ਟੈਲੈਂਟ ਹੈਗਾ, ਕਈ ਵਾਰ ਇੱਕ ਫੈਮਿਲੀ ਹੁੰਦੀ ਹੈ ਕਿਸੇ 'ਚ, ਕਈ ਵਾਰ ਮਰਦ 'ਚ ਟੈਲੈਂਟ ਹੁੰਦਾ, ਕਈ ਵਾਰ ਔਰਤ 'ਚ ਹੁੰਦਾ, ਪਰ ਅਸੀਂ ਜੇ ਉਹ ਕਿਤੇ, ਕਿਉਂਕਿ ਅਸੀਂ ਹੁਣ ਇੱਥੇ ਲੇਡੀ ਦੀ ਗੱਲ ਕਰ ਰਹੇ ਹਾਂ, ਔਰਤ ਦੀ ਗੱਲ ਕਰ ਰਹੇ ਹਾਂ, ਤਾਂ ਜੇ ਮੈਂ ਉੱਥੇ ਕੰਸਨਟਰੇਟ ਕਰਾਂ ਕਿ ਇੱਕ ਆਦਮੀ ਨੂੰ ਕੋਈ ਰੋਕੇਗਾ ਨਹੀਂ ਕਿ ਤੁਸੀਂ ਆਪਣਾ ਟੈਲੈਂਟ ਸ਼ੋਅ ਕਰਕੇ ਆਪਣਾ ਕੰਮ ਕਰ ਸਕਦੇ ਹੋ। ਪਰ ਜੇ ਮਹਾਰਾਜ ਦੀ ਕਿਰਪਾ ਨਾਲ ਕਿਸੇ ਬੀਬੀ 'ਚ ਇਹ ਚੀਜ਼ ਆਈ ਹੈ ਜਾਂ ਕਿਸੇ ਬੀਬੀ ਨੂੰ ਇਹ ਟੈਲੈਂਟ ਮਿਲਿਆ, ਤਾਂ ਉਹਨੂੰ ਕਿੰਨੀ ਕੁ ਕਹਿ ਲਓ ਵੀ ਓਪਨਨੈਸ ਹੈ, ਕਿੰਨੀ ਕੁ ਉਹਨੂੰ ਫਰੀਡਮ ਹੈ ਕਿ ਉਹ ਆਪਣੇ ਤੌਰ 'ਤੇ ਗੱਲ ਜਾ ਕੇ ਕਰ ਸਕੇ ਜਾਂ ਆਪਣੇ ਟੈਲੈਂਟ ਨੂੰ ਹੋਰ ਵਧਾ ਸਕੇ। ਜੇ ਉਹ ਤਾਂ ਹੀ ਹੋਏਗਾ ਜੇ ਉਹਨੂੰ ਓਪਰਚੁਨਿਟੀ ਅਤੇ ਚਾਂਸ ਦਿੱਤਾ ਜਾ ਸਕਦਾ। ਇਹ ਇੱਕ ਕਾਰਨ ਹੈ, ਪਰ ਤੁਹਾਨੂੰ ਪਤਾ ਕਿ ਇੱਥੇ ਬਹੁਤ ਕਾਰਨਾਂ ਦੀ ਲਿਸਟ ਲੱਗੀ ਹੋਈ ਹੈ। ਇਹ ਪਰਮਜੀਤ ਕੌਰ ਸਰਹੰਦ ਜੀ, ਕਿਉਂਕਿ ਤੁਸੀਂ ਸਾਹਿਤਕਾਰ ਦੇ ਤੌਰ 'ਤੇ, ਇੱਕ ਲੇਖਕ ਦੇ ਤੌਰ 'ਤੇ ਵਿਚਰੇ ਹੋ, ਅਤੇ ਤੁਹਾਡੇ ਪਤੀ ਪਰਮੇਸ਼ਰ ਵੀ ਇੱਕ ਤਰ੍ਹਾਂ ਦੇ ਸਾਡੇ ਕੋਲ ਬੈਠੇ ਨੇ ਸਾਹਮਣੇ, ਇਹ
ਤੁਹਾਨੂੰ ਘਰ 'ਚੋਂ ਕਿੰਨਾ ਕੁ ਹੁਲਾਰਾ ਮਿਲਿਆ ਅਤੇ ਕਿੱਦਾਂ ਤੁਸੀਂ ਮਹਿਸੂਸ ਕਰਦੇ ਹੋ ਕਿ ਜੇ ਔਰਤ ਦਾ ਅਤੇ ਬੰਦੇ ਦਾ ਕਿੰਨਾ ਕੁ ਵੱਖਰਾਪਣ ਲੱਗਦਾ ਹੈ ਜਦੋਂ ਤੁਸੀਂ ਬਾਹਰ ਨਿਕਲਦੇ ਹੋ ਵੀ ਕਿੰਨੀ ਜੇ ਤੁਸੀਂ ਇੰਨੇ ਜਿੰਨੇ ਗੁਣ ਤੁਹਾਡੇ ਕੋਲ ਹੋਣੇ ਇੰਨੇ ਗੁਣ ਲੈ ਕੇ ਜੇ ਕਦੇ ਇੱਕ ਮਰਦ ਦੇ ਤੌਰ 'ਤੇ ਵਿਚਰਦੇ ਤਾਂ ਕਿੰਨੀ ਪ੍ਰਾਪਤੀ ਹੁੰਦੀ ਅਤੇ ਔਰਤ ਦਾ ਕਿੰਨੀ ਨਹੀਂ ਮੈਂ ਆਪਣੇ ਬਾਰੇ ਤਾਂ ਇਹੀ ਕਹਿ ਸਕਦੀ ਹਾਂ ਜੀ ਇਹਨਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ ਹਾਂਜੀ ਅਤੇ ਮਤਲਬ ਇਹ ਨਹੀਂ ਹੈ ਵੀ ਉਹ ਮੇਰੇ ਸਾਹਮਣੇ ਬੈਠੇ ਨੇ ਮੈਂ ਤਾਂ ਕਹਿ ਰਹੀ ਹਾਂ ਇੱਕ ਸੱਚਾਈ ਹੈ ਕਿਉਂਕਿ ਉੱਥੇ ਪੰਜਾਬ 'ਚ ਇੰਡੀਆ 'ਚ ਸਾਰੇ ਅਖਬਾਰਾਂ ਵਾਲੇ ਵੀ ਇਹੀ ਗੱਲ ਕਹਿੰਦੇ ਨੇ ਵੀ ਜਿਵੇਂ ਆਮ ਤੌਰ 'ਤੇ ਕਿਹਾ ਜਾਂਦਾ ਹੈ ਕਿ ਕਿਸੇ ਮਰਦ ਦੀ ਕਿਸੇ ਵੀ ਪ੍ਰਾਪਤੀ ਪਿੱਛੇ ਉਹਦਾ ਕੁਛ ਬਣਨ ਪਿੱਛੇ ਕਿਸੇ ਔਰਤ ਦਾ ਹੱਥ ਹੁੰਦਾ ਅਤੇ ਮੈਂ ਇਹੀ ਕਹਿੰਦੀ ਹਾਂ ਵੀ ਕਿਸੇ ਔਰਤ ਦੇ ਕੁਛ ਬਣਨ ਪਿੱਛੇ ਵੀ ਮਰਦ ਦਾ ਹੱਥ ਹੁੰਦਾ ਜੋ ਕਿ ਮੇਰੇ ਮੈਂ ਪ੍ਰਤੱਖ ਦੇਖਿਆ ਮੈਂ ਕਈ ਵਾਰੀ ਲਿਖਣਾ ਛੱਡ ਜਾਂਦੀ ਹਾਂ ਜੀ ਇਹ ਕਹਿਣਗੇ ਨਹੀਂ ਤੂੰ ਲਿਖ ਕਈ ਵਾਰੀ ਇੰਨਾ ਕੰਮ ਹੁੰਦਾ ਕਿ ਉੱਧਰ ਟਾਈਮ ਹੁੰਦਾ ਕੋਰੀਅਰ ਕਰਨ ਦਾ ਅਤੇ ਹੋਰ ਵੀ ਐਵੇਂ ਹੁੰਦੇ ਨੇ ਕਹਿਣਗੇ ਤੂੰ ਦੇ ਫਟਾਫਟ ਮੈਂ ਕਰਕੇ ਆਉਣਾ ਇਹਨਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ ਅਤੇ ਪਰ ਆਮ ਤੌਰ 'ਤੇ ਅਸੀਂ ਦੇਖਿਆ ਵੀ ਮੇਰੇ ਨਾਲ ਦੀਆਂ ਕੁਛ ਹੋਰ ਲੇਖਕਾਵਾਂ ਨੇ ਉਹ ਕਹਿੰਦੀਆਂ ਨੇ ਸਾਨੂੰ ਘਰੋਂ ਸਹਿਯੋਗ ਨਹੀਂ ਮਿਲਦਾ ਬਾਕੀ ਇਹ ਮੈਂ ਖੁਦ ਹੰਢਾਇਆ ਵੀ ਹੈ ਮੈਂ ਸੱਚਾਈ ਦਰਸ਼ਕਾਂ ਦੇ ਸਾਹਮਣੇ ਰੱਖਣੀ ਚਾਹਾਂਗੀ ਕਿਉਂਕਿ ਸਾਡਾ ਜਿਹੜਾ ਮੇਰੇ ਪੇਕੇ ਘਰ ਦਾ ਸੀਗਾ ਉਹ ਸਾਹਿਤਕ ਮਾਹੌਲ ਸੀ ਮੇਰੇ ਵੱਡੇ ਬ੍ਰਦਰ ਸੀਗੇ ਸ਼ਮਸ਼ੇਰ ਨਿਰਮਲ ਉਹਨਾਂ ਦੀ ਡੈਥ ਹੋ ਗਈ ਸੀ ਉਹਨਾਂ ਨੂੰ ਪੜ੍ਹਨ ਦਾ ਬੜਾ ਸ਼ੌਕ ਸੀ ਉਹ ਲਿਖਦੇ ਵੀ ਸੀਗੇ ਅਤੇ ਉਹਨਾਂ ਨੇ ਆਪਣੇ ਵਾਸਤੇ ਜਿਵੇਂ ਜਾਗਰਤੀ ਨਾਗਮਣੀ ਇੱਦਾਂ ਦੇ ਉਦੋਂ ਮੈਗਜ਼ੀਨ ਹੁੰਦੇ ਸੀ ਜਨ ਸਾਹਿਤ ਦ੍ਰਿਸ਼ਟੀ ਉਹ ਸਾਰੇ ਲਵਾਏ ਹੋਏ ਸੀ ਸਾਡੇ ਵਾਸਤੇ ਬੱਚਿਆਂ ਛੋਟਿਆਂ ਭੈਣ ਭਰਾਵਾਂ ਵਾਸਤੇ ਬਾਲ ਸੰਦੇਸ਼ ਆਉਂਦਾ ਸੀ ਸਪੈਸ਼ਲੀ ਅਤੇ ਉੱਥੋਂ ਬਾਲ ਸੰਦੇਸ਼ ਪੜ੍ਹਦੀ ਨੂੰ ਮਤਲਬ ਮੈਨੂੰ ਲਗਨ ਹੋ ਗਈ ਸਾਹਿਤ ਨਾਲ ਅਤੇ ਜਦੋਂ ਮੇਰੀ ਮੈਰਿਜ ਹੋ ਗਈ ਮੇਰੀ ਉਮਰ ਬੜੀ ਛੋਟੀ ਸੀ 17 ਸਾਲਾਂ ਦੀ ਸੀ ਮੈਂ ਅਤੇ ਇਹਨਾਂ ਦੇ ਘਰ 'ਚ ਸਾਹਿਤਕ ਲਗਾਉ ਬਿਲਕੁਲ ਨਹੀਂ ਸੀਗਾ ਧਾਰਮਿਕ ਮਾਹੌਲ ਸੀ ਬਹੁਤ ਅਸੂਲ ਚੰਗੇ ਸੀਗੇ ਦਾਜ ਦਹੇਜ ਦੇ ਵਿਰੋਧੀ ਸੀਗੇ ਬਿਲਕੁਲ ਸਹੀ ਮਾਹੌਲ ਸੀ ਲੇਕਿਨ ਸਭ ਤੋਂ ਵੱਡੀ ਜਿਹੜੀ ਮੈਨੂੰ ਉੱਥੇ ਪ੍ਰੋਬਲਮ ਆਈ ਉਹ ਸਾਹਿਤ ਅਤੇ ਰੇਡੀਓ ਸੁਣਨਾ ਗਲਤ ਹੀ ਸਮਝਦੇ ਸੀਗੇ ਜੀ ਅਤੇ ਰੇਡੀਓ 'ਤੇ ਕੋਈ ਪ੍ਰੋਗਰਾਮ ਆਉਣਾ ਮੈਂ ਦੱਸਣਾ ਵੀ ਇਹ ਹੁਣ ਇਹ ਪ੍ਰੋਗਰਾਮ ਆਏਗਾ ਇਹਨਾਂ ਨੇ ਬੜੇ ਹੈਰਾਨ ਹੋਣਾ ਸਾਹਿਤ ਪੜ੍ਹਨ ਵਾਲਿਆਂ ਨੂੰ ਜੀ ਉੱਥੇ ਇਹ ਖਿਤਾਬ ਵੀ ਮਿਲਿਆ ਵੀ ਇਹ ਜਿਹੜੇ ਕੋਈ ਲੜਕੀਆਂ ਜਾਂ ਔਰਤਾਂ ਸਾਹਿਤ ਪੜ੍ਹਦੀਆਂ ਨੇ ਨਾਵਲ ਕਹਾਣੀਆਂ ਕਹਿੰਦੇ ਹੁੰਦੇ ਪੜ੍ਹਦੀਆਂ ਨੇ ਉਹ ਤਾਂ ਬੜੇ ਖਰਾਬ ਹੁੰਦੀਆਂ ਨੇ ਇਹ ਮਤਲਬ ਕਿ ਇਹ ਠੱਪਾ ਵੀ ਲੱਗਿਆ ਵੀ ਸਾਹਿਤ ਪੜ੍ਹਨ ਵਾਲੀ ਜਿਹੜੀ ਕੋਈ ਕੁੜੀ ਹੈ ਜਾਂ ਔਰਤ ਹੈ ਉਹ ਅੱਛੀ ਨਹੀਂ ਹੈਗੀ ਇਹਦਾ ਕਾਰਨ ਕੀ ਸੀ ਇਹਦੀ ਮੈਨੂੰ ਸਮਝ ਨਹੀਂ ਆਈ ਪਰ ਮੈਂ ਆਪਣੇ ਪਤੀ ਦੇ ਸਹਿਯੋਗ ਨਾਲ ਮੈਨੂੰ ਇੱਕ ਤਾਂ ਮੇਰੇ ਛੋਟੇ ਦਿਓਰ ਨਣਦਾ ਹੋਏ ਸਾਰੇ ਮੇਰੇ ਨਾਲ ਲੱਗ ਗਏ ਸੀ ਮੈਂ ਉਹਨਾਂ ਨੂੰ ਪੜ੍ਹਨ ਲਾਇਆ ਜੀ ਅਤੇ ਉਸ ਮਤਲਬ ਕਿ ਮਾਹੌਲ ਫਿਰ ਮੈਂ ਚੇਂਜ ਕੀਤਾ ਜਾਂ ਉਸ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਮੈਂ ਤਾਂ ਕੌਣ ਆ ਚੇਂਜ ਕਰਨ ਵਾਲੀ ਅਤੇ ਫਿਰ ਮੇਰੇ ਘਰ ਮੇਰੇ ਪੇਕੇ ਘਰੋਂ ਕਿਤਾਬਾਂ ਆਉਂਦੀਆਂ ਸੀ ਇਹ ਵੀ ਮੈਨੂੰ ਲਿਆ ਕੇ ਦਿੰਦੇ ਸੀ ਅੱਜ ਵੀ ਕੋਈ ਭਾਵੇਂ ਜਿਸ ਤਰ੍ਹਾਂ ਦੀ ਵੀ ਕਿਤਾਬ ਮੈਂ ਪੜ੍ਹਨੀ ਚਾਹਾਂ ਮੈਨੂੰ ਇਹ ਕਹਿੰਦੇ ਨੇ ਖਰੀਦ ਤੂੰ ਕਿਤਾਬਾਂ ਮੈਨੂੰ ਕੋਈ ਤੰਗੀ ਨਹੀਂ ਲੇਕਿਨ ਮੈਂ ਉਹ ਥੋੜ੍ਹਾ ਜਿਹਾ ਦੌਰ ਇੱਕ ਦੇਖਿਆ ਵੀ ਔਰਤ ਨੂੰ ਪ੍ਰੋਬਲਮ ਆਉਂਦੀ ਹੈ ਜੇ ਸਰਦਾਰ ਦੋ ਸਰ ਤੇ ਹਾਂਜੀ ਪੁੱਛਦੇ ਆ ਤੁਸੀਂ ਕੋਈ ਜਿੱਥੇ ਘਰ ਦੀ ਇਹਨਾਂ ਨੇ ਗੱਲ ਕਰਤੀ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸ਼੍ਰੋਮਣੀ ਸੰਸਥਾ ਹੈ ਔਰ ਜ਼ਿੰਮੇਵਾਰ ਹੈ ਸਿੱਖ ਸਿਧਾਂਤਾਂ ਨੂੰ ਪ੍ਰਚਾਰਨ ਲਈ ਪੂਰੀ ਤਰ੍ਹਾਂ ਖਾਸ ਕਰਕੇ ਪੰਜਾਬ 'ਚ ਤਾਂ ਹੈ ਹੀ ਹੈ ਨਾ ਉਹ ਪਰ ਇੰਟਰਨੈਸ਼ਨਲ ਤੌਰ 'ਤੇ ਆਪਣੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਅਤੇ ਉਦੋਂ ਤੁਸੀਂ ਮੈਨੇਜਰ ਦੇ ਤੌਰ 'ਤੇ ਵੀ ਰਹੇ ਹਾਂ ਇਹ ਘਾਟ ਕਿੱਥੇ ਕੁ ਰਹਿ ਗਈ ਅਤੇ ਕਿਵੇਂ ਇਹਨੂੰ ਪੂਰਾ ਕੀਤਾ ਜਾ ਸਕਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਬੀਬੀਆਂ ਦਾ ਯੋਗਦਾਨ ਹੈਗਾ ਔਰ ਬਹੁਤ ਮਹਾਨ ਹੋਈਆਂ ਬੀਬੀਆਂ ਜਿਵੇਂ ਬੀਬੀ ਮਾਤਾ ਖੀਵੀ ਹੋਈ ਅਤੇ ਅੱਗੇ ਜਾ ਕੇ ਬੀਬੀ ਭਾਨੀ ਜੀ ਆ ਗਏ ਅੱਗੇ ਜਾ ਕੇ ਮਾਤਾ ਗੁਜਰੀ ਜੀ ਆ ਗਏ ਸਾਹਿਬ ਦੇਵਾ ਜੀ ਆ ਗਏ ਮਾਤਾ ਭਾਗੂ ਜੀ ਆ ਗਏ ਬਹੁਤ ਸਾਰੀਆਂ ਬੀਬੀਆਂ ਦਾ ਯੋਗਦਾਨ ਸਿੱਖ ਇਤਿਹਾਸ ਦੇ ਵਿੱਚ ਹੈਗਾ ਲੇਕਿਨ ਉਹਨਾਂ ਦਾ ਜਿਹੜਾ ਹੈਗਾ ਜੀ ਜੋ ਗੱਲ ਇਹਨਾਂ ਨੇ ਕੀਤੀ ਆ ਵੀ ਲਿਟਰੇਚਰ ਪੜ੍ਹਨ ਤੱਕ ਦੀ ਘਾਟ ਹੈ ਲਿਟਰੇਚਰ ਸ਼ਬਦ ਵੀ ਚਾਹੇ ਹੋਵੇ ਬਥੇਰਾ ਸ਼ਬਦ ਆ ਮੇਰੀ ਸਮਝਣ ਤੱਕ ਤਾਂ ਘੱਟ ਸ਼ਬਦ ਆ ਅਤੇ ਉਹ ਵੰਡਿਆ ਘੱਟ ਜਾਂਦਾ ਸ਼ਬਦ ਆ ਜਿੰਨਾ ਕੁ ਹੈਗਾ ਉਹ ਕਈ ਵਾਰੀ ਕਿਤਾਬਾਂ ਪੜ੍ਹਨ ਵਾਲੇ ਪੜ੍ਹਦੇ ਹੀ ਨਹੀਂ ਹੈ ਜੇ ਲਿਟਰੇਚਰ ਬੱਚਿਆਂ ਦੇ ਵਿੱਚ ਪੜ੍ਹਨ ਦੀ ਝਿਟਕ ਲਾਈ ਜਾਵੇ ਨਾ ਜੀ ਫਿਰ ਹੀ ਉਹ ਬੱਚੇ ਉਹਨੂੰ ਪੜ੍ਹਨਗੇ ਫਿਰ ਉਹ ਕੁਛ ਗੇਨ ਕਰਨਗੇ ਸਮਝਣਗੇ ਫਿਰ ਉਹ 'ਤੇ ਅਮਲ ਹੋਊਗਾ ਜਿਸ ਤੱਕ ਲਿਟਰੇਚਰ ਪੜ੍ਹਨ ਦੀ ਗੱਲ ਆ ਗਈ ਮੈਨੂੰ ਵਿੱਚ ਤੁਹਾਡੀ ਗੱਲ ਦੇ ਨਾਲ ਗੱਲ ਕਰ ਰਿਹਾ ਕਿ ਇਕੱਲਾ ਬੀਬੀਆਂ ਨਹੀਂ ਲਿਟਰੇਚਰ ਪੜ੍ਹਨ ਦੀ ਘਾਟ ਤਾਂ ਸਾਡੇ ਵਿੱਚ ਸਮੁੱਚੇ ਤੌਰ 'ਤੇ ਸਾਡੀ ਕੌਮ 'ਚ ਬਹੁਤ ਜ਼ਿਆਦਾ ਅਰੇ ਅਤੇ ਜਿੰਨੇ ਕੁ ਹੁਣ ਪਾਠਕ ਹੈਗੇ ਮੈਂ ਕੋਈ ਪਰਚਾ ਸਾਹਿਬ ਕੱਢਦਾ ਅਤੇ ਉੱਥੇ ਮੈਨੂੰ ਪਤਾ ਕਿ ਜਿੰਨੇ ਕੁ ਪਾਠਕ ਹੈਗੇ ਸਗੋਂ 80% ਪਾਠਕ ਬੀਬੀਆਂ ਆ ਹਾਂਜੀ ਤੁਸੀਂ ਇਹਦੀ ਗੱਲ ਕਰਿਆ ਅਤੇ ਫਿਰ ਜਦੋਂ ਇਹ ਬੀਬੀਆਂ ਜਾਂ ਬੱਚੇ ਲਿਟਰੇਚਰ ਪੜ੍ਹਨਗੇ ਉਹ ਗੁਰਬਾਣੀ ਤੋਂ ਜਾਣੂ ਹੋਣਗੇ ਸਿੱਖ ਇਤਿਹਾਸ 'ਚ ਬੀਬੀਆਂ ਦਾ ਜਿਹੜਾ ਰੋਲ ਹੈਗਾ ਜੋ ਉਹਨਾਂ ਦਾ ਜੋ ਪਾਰਟੀਸਪੇਟ ਹੋਇਆ ਸਾਰਾ ਕੁਛ ਹੋਇਆ ਉਹ ਤੋਂ ਜਾਣੂ ਹੋਣਗੇ
ਉਹਦੇ ਕੋਲ ਸਿੱਖ ਕੇ ਕੁਛ ਨਾ ਕੁਛ ਰੀਸ ਕਰਨਗੀਆਂ ਤੇ ਉਹ ਰੀਸ ਕਰਨਗੀਆਂ।